ਓ ਨਾਜਰਾ ਗਾਮਾ ਨਹੀਂ ਆਇਆ ਅੱਜ। ਉਹ ਗਾਮਾ ਯਾਰ ਮੈਨੂੰ ਰਾਹ ਚ ਮਿਲਿਆ ਦੀ ਆਉਂਦਾ ਆਉਂਦਾ। ਅੱਛਾ, ਉਹ ਕਹਿੰਦਾ ਸਾਡੇ ਅੱਜ ਰਿਸ਼ਤੇਦਾਰ ਆਉਣਗੇ। ਹੂੰ, ਮਤਲਬ ਤਾਂ ਨਹੀਂ ਆਇਆ। ਓਏ ਉਹਨਾਂ ਦੇ ਮੁੰਡੇ ਦੀ ਰਿਸ਼ਤੇ ਦੀ ਗੱਲ ਚੱਲਦੀ ਆ। ਅੱਛਾ, ਉਹ ਉਹਨਾਂ ਦਾ ਉਹ ਮੁੰਡੜਾ ਜਾ, ਉਹ ਜਿਹੜਾ ਬੰਬੂ ਕਾਟ ਦੇ ਗੇੜੇ ਜੇ ਦਿੰਦਾ ਰਹਿੰਦਾ। ਓਏ ਉਹ ਕੰਨਾ ਕੀ ਗੇੜੇ ਦਿੰਦਾ, ਅੱਜ ਕੱਲ ਤਾਂ ਸਾਰੀ ਮੰਡੀਰ ਬੰਬੂ ਕਾਟਾਂ ਦੇ ਪਟਾਕੇ ਪਾਉਂਦੀ ਫਿਰਦੀ ਹੈ। ਆਪਣੇ ਵੇਲੇ ਦੇਖ ਲਾ, ਸਾਈਕਲ ਦੀ ਟੱਲੀ ਕਿੰਨੀ ਸੋਹਣੀ ਲੱਗਦੀ ਸੀ। ਉਹ ਬਈ ਕੀ ਪੁੱਛਦਾ ਉਹ ਵੇਲਿਆਂ ਨੂੰ। ਉਦੋਂ ਤਾਂ ਸਾਈਕਲ ਦੀ ਟੱਲੀ ਜਦੋਂ ਵੱਜਦੀ ਸੀ ਨਾ, ਉਹ ਤਾਂ ਦਿੰਦੀ ਸੀ ਦਿਲ ਨੂੰ ਸਕੂਨ। ਪਰ ਅੱਜ ਕੱਲ ਬੰਬੂ ਕਾਟਾਂ ਦੇ ਪਟਾਕੇ ਇਹਦਾ ਜਣੀ ਦੀ ਚਿੱਤ ਘਾਉ ਮਾਉ ਜਾ ਕਰ ਲਾ ਦਿੰਦੇ ਨੇ। ਹੋਰ ਨਾਜਰਾ, ਇਹਦਾ ਜਿੰਨਾ ਚੱਕ ਪਟਾਕੇ ਨਾ ਮਾਰਨ ਬੰਬੂ ਕਾਟ ਨਾਲ ਨੀਂਦ ਨਹੀਂ ਆਉਂਦੀ ਇਹਨਾਂ ਨੂੰ ਤਾਂ। ਬਟ ਐ ਜਾਂਦੇ ਨੇ ਤਾਂ ਪਟਾਕਾ, ਐ ਜਾਂਦੇ ਤਾਂ ਠਾ ਠੂ ਠੀਕ, ਜਮਾ ਨੀ ਦੇਖਦੇ ਕਿਸੇ ਨੂੰ, ਨਾ ਡੱਕਾ ਤੋੜਨ ਕੰਮ ਦਾ। ਉਹ ਬਈ ਡੱਕਾ ਕੰਮ ਦਾ ਕਿੱਥੋਂ ਤੋੜਨਗੇ, ਇਹਨਾਂ ਤੋਂ ਆਹ ਜਾਰਾਂ ਦੀਆਂ ਜਾਰੀ ਨੀ ਸਮਝਦੀਆਂ, ਪਤੰਦਰ ਨਾ ਕਿਸੇ ਕੰਮ ਆਉਣ ਇਹਨਾਂ ਦੀਆਂ ਜਾਰੀਆਂ। ਉਹ ਤਾਇਆ, ਕਿਉਂ ਭੰਡੀ ਜਾਂਦੇ ਹੋ ਨਵੀਂ ਮਢੀਰ ਨੂੰ? ਸੋਨੂੰ ਕੀ ਪਤਾ ਯਾਰਾਂ ਦੀਆਂ ਯਾਰੀਆਂ ਦਾ? ਇੱਕ ਫੋਨ ਤੇ 100-100 ਮੁੰਡਾ ਇਕੱਠਾ ਹੋ ਜਾਂਦਾ, ਤੁਹਾਡੇ ਵੇਲੇ 2.5 ਟੂਟਰੂ ਨਹੀਂ ਜੁੜਦੇ ਸੀਗੇ। ਉਹ ਟੱਟੂ ਦੀਆਂ ਯਾਰੀਆਂ ਨੇ ਤੁਹਾਡੀਆਂ, ਇਹ ਤਾਂ ਮੋਬਾਈਲਾਂ ਮੋਬੂਲਾਂ ਤੱਕੀ ਨੇ ਤੁਹਾਡੀਆਂ ਯਾਰੀਆਂ। ਜਦੋਂ ਕਿਤੇ ਪੰਗਾ ਪੈਂਦਾ ਤੁਹਾਡਾ ਇੱਕ ਨੰਬਰ 2 ਨੰਬਰ ਵਿੱਚ ਹੀ ਨਿਕਲ ਜਾਂਦਾ ਹੈ। ਉਹ ਯਾਰ ਉਹੀ ਮਰੀ ਜਾਂਦੇ ਤੁਸੀਂ ਤਾਂ ਭਗਾਈ, ਤੁਹਾਡੇ ਪੁਰਾਣੇ ਖਿਆਲ ਉਹੀ ਪੁਰਾਣੀਆਂ ਗੱਲਾਂ, ਤੁਹਾਨੂੰ ਪਤਾ ਨਹੀਂ ਸੁੱਤਾ। ਪੁੱਤ ਬਹਿ ਜਾ ਬਹਿ ਜਾ ਬਹਿ ਜਾ, ਦੱਸਦਿਆਂ ਤੈਨੂੰ ਸਾਡੇ ਵੇਲੇ ਦੀਆਂ ਜਾਰੀਆਂ। ਘਾਬਰ ਗਿਆ ਮੁੰਡਾ, ਘਾਬਰ ਗਿਆ ਘਾਬਰ ਗਿਆ। ਦੱਸ ਵੇ ਨਾਜਰਾ ਇਹਨੂੰ ਆਪਣੇ ਵੇਲੇ ਦੀਆਂ ਜਾਰੀਆਂ। ਉਹ ਜਾਗਰ ਤੂੰ ਸੁਣਾ ਯਾਰ ਤੇਰੇ ਵਾਲੀ ਕੋਈ ਵਾਰਤਾ ਆਪਣੀ ਯਾਰੀ ਦੀ। ਹਾਂ ਮੈਂ ਸੁਣਾਉਣਾ। ਕੇਰਾ ਮੈਂ ਖੇਤ ਉਧਰਿਆ ਜਾ ਬੈਠਾ, ਬੜਾ ਔਖਾ ਹੋਇਆ ਯਾਰ ਐਤਕੀ ਤਾਂ, ਨਰਮਾ ਗੁੱਡਣ ਵਾਲਾ ਬੰਦੀ ਨਹੀਂ ਮੇਰੇ, ਸਮਝ ਹੀ ਨਹੀਂ ਆ ਰਿਹਾ ਕੀ ਕਰੀਏ, ਕੱਖ ਉੱਤੋਂ ਦੀ ਪਈ ਜਾਂਦੇ ਨੇ ਬੜਾ। ਉਹ ਕਿਵੇਂ ਆ ਜਾਗਰਾ? ਉਹ ਠੀਕ ਆ ਬਾਈ, ਠੀਕ ਆ। ਕੀ ਹਾਲ ਹੈ? ਬਸ ਠੀਕ ਹੈ। ਉਹ ਕਿਵੇਂ ਉਧਰਿਆ ਜਾ ਬੈਠਾ? ਬਾਈ ਉਧਰਿਆ ਜਾ ਤਾਂ ਯਾਰ ਆਪਣੇ ਨਰਮੇ 'ਚ ਕੱਖ ਹੋਰ ਨੇ ਬਾਹਲੇ ਜ਼ਿਆਦਾ ਤੇਰੇ ਸਾਹਮਣੇ ਹੈ। ਹਾਂ, ਬੰਦਾ ਕੋਈ ਮਿਲਿਆ ਨਹੀਂ ਹੈਗਾ। ਓਹੋ, ਉਹ ਤੂੰ ਕਮਾਲ ਕਰੀ ਜਾਂਦਾ ਯਾਰ ਜਮੀ, ਆਪਣੀ ਯਾਰੀ ਕਦੋਂ ਕੰਮ ਆਊਗੀ? ਆਪਣੀ ਯਾਰੀ ਕਿਹੜਾ ਛੋਲਿਆਂ ਦਾ ਵੱਢਾ ਨਾਲੇ, ਅਖੇ ਯਾਰੀ ਜੱਟ ਦੀ ਤੂਤ ਦਾ ਮੋਛਾ ਕਦੇ ਨਹੀਂ ਵਿਚਾਲੇ ਟੁੱਟਦੀ। ਉਹ ਘਬਰਾ ਨਾ ਤੂੰ, ਗੜਾਵਾਂਗੇ ਤੇਰੇ ਨਾਲ ਨਰਮਾ ਵੀ ਸਾਰਾ ਗੜਾ ਦਾਂਗੇ। ਉਹ ਬਿਸ਼ਨਾ ਤੇ ਗਾਮਾ ਇੱਧਰ ਪਿੰਡ ਗਨੀ ਪਿੰਡ ਤੋਂ ਆ ਰਹੇ ਸੀ ਖੇਤ ਗਨੀ। ਅੱਛਾ, ਉਹ ਤਾਂ ਯਾਰ ਰਿਸ਼ਤੇਦਾਰੀ 'ਚ ਗਏ ਹੋਏ ਨੇ। ਉਹ ਨਾ ਨਾ, ਰਿਸ਼ਤੇਦਾਰ ਤਾਂ ਕੱਲ੍ਹ ਦੇ ਆ ਰਹੇ ਨੇ ਉਹ। ਅੱਛਾ, ਹੋਰ ਕੀ? ਮੈਨੂੰ ਤਾਂ ਮਿਲੀ ਨਹੀਂ ਹੈਗੇ ਪਤੰਦਰ। ਉਹ ਯਾਰ ਕਈ ਵਾਰ ਕੰਮ ਹੁੰਦਾ, ਕੋਈ ਰਿਸ਼ਤੇਦਾਰੀ 'ਚ ਗਏ ਨੇ, ਕੋਈ ਕਬੀਲਦਾਰੀ ਦਾ ਨਵਾਂ ਹੋਰ ਕੰਮ ਹੁੰਦਾ, ਤੈਨੂੰ ਪਤਾ ਹੀ ਆ ਫਿਰ ਕਬੀਲਦਾਰੀਆਂ ਦਾ। ਉਹ ਤਾਂ ਹੈ ਬਾਈ। ਹਾਂ, ਆ ਰਹੇ ਨੇ, ਮੈਨੂੰ ਮਿਲੇ ਤੀ ਰਾਹ 'ਚ। ਅੱਛਾ, ਹਾਂ ਠੀਕ ਹੈ। ਹਾਂ, ਤੂੰ ਤਾਂ ਉਈ ਉੱਧਰ ਗਿਆ ਦੀ ਪਤੰਦਰਾ, ਡੀਕਦਾ ਕਹਿੰਦੀ ਹੋ ਆਉਂਦੇ ਨੇ ਤੁਰੇ। ਹਾਂ ਬਾਈ, ਆ ਗਈ ਜੋੜੀ, ਆ ਗਈ ਆ ਗਈ ਜੋੜੀ, ਲੈ ਆਪਣੇ ਕੋਲ ਹੀ ਆਉਣਗੇ। ਠੀਕ ਆ ਬਾਈ, ਠੀਕ ਆ ਜਾਂਦੇ, ਚੱਲ ਕਰਦੇ ਆ ਗੱਲ ਉਹਨਾਂ ਨਾਲ। ਹਾਂ, ਆ ਗਏ ਘਬਰਾ ਨਾ ਤੂੰ। ਉਹ ਬਾ ਵੀ ਬਿਸ਼ਨਿਆ, ਆਹ ਤੇਰੇ ਸਹੁਰਿਆਂ ਨੇ ਤਾਂ ਨਾ ਚੱਬੀ ਕੱਟਤੇ ਸੇਵਾ ਵਾਲੇ, ਬੱਲੇ ਬੱਲੇ ਕਰਾਤੀ, ਖਾਣ ਪੀਣ ਪੂਰਾ ਸਿਰੇ ਦਾ ਤੀ, ਫਿਰਦਾ ਦੇ ਨਾ ਕਿਉਂ ਤਿਰਦਾ ਉੱਤੇ ਦਾਲ ਦੇ। ਓਏ ਫਿਰ ਵੀ ਉਸ ਘਰ ਦੇ ਪ੍ਰਾਹੁਣੇ ਤੀ, ਇਹ ਤਾਂ ਹੈ ਹੀ, ਹੁੰਦੀਆਂ ਤੀ ਨਾ ਸਲਾਮਾਂ, ਮੈਂ ਕਿਹਾ ਪੂਰੀਆਂ। ਹਾਂ, ਮਹਾ ਬੱਲੇ ਬੱਲੇ ਕਰਾ ਛੱਡੀਆ, ਬੱਲੇ ਬੱਲੇ। ਉਹ ਨਾਲੇ ਕਈ ਦਿਨ ਹੋ ਗਏ ਆਪਾਂ ਨੂੰ ਖੇਤ ਗੇੜਾ ਮਾਰੇ ਨੂੰ, ਉਧਰਿਆ ਪਿਆ ਹੋਊ ਆਪਣੇ ਬਿਨਾ, ਚੱਲ ਕੇ ਦੇਖਦੇ ਹਾਂ ਫਿਰ ਆਪਾਂ। ਹੋਰ ਯਾਰ, ਇੱਕ ਦਿਨ ਬਾਹਰੇ ਲੱਗ ਜੇ, ਖੇਤ ਬਿਨਾ ਜੀ ਨਹੀਂ ਲੱਗਦਾ ਮੇਰੇ ਯਾਰ। ਹੋਰ ਜੀ ਕਿੱਥੇ ਲੱਗਦਾ ਖੇਤ ਬਿਨਾ,
ਨਾਲੇ ਉਹ ਦੇਖ ਉਹ ਬੈਠੇ ਨੇ ਨਾਜਰ ਤੇ ਜਾਗਰ ਦੀ ਜੋੜੀ ਮਿਲਦੇ ਉਹਨਾਂ ਨੂੰ ਕੀ ਕਹਿੰਦੇ ਨੇ ਉਹੀ ਲੱਗਦੇ ਨੇ ਆਪਣੇ ਵਾਲੇ ਸਾਥੀ ਉਹੀ ਨੇ ਦੋਵੇਂ ਚੱਲ ਚੱਲ ਚੱਲੀ ਉਹਨਾਂ ਨੇ ਪੁੱਛਿਆ ਹਾਲ ਚਾਲ ਉਹਨਾਂ ਦਾ ਆ ਜਾ ਆਪਾਂ ਚਾਰੇ ਜਣੇ ਹੈਗੇ ਆੜੀ ਪੁਰਾਣੇ ਹੈਗੇ ਛੋਟੇ ਹੁੰਦਿਆਂ ਤੋਂ ਇਕੱਠੇ ਖੇਡਦੇ ਰਹੇ ਆ ਉਹ ਯਾਰ ਜਾਗਰ ਦਾ ਇੱਕ ਕੰਮ ਜਾੜਿਆ ਪਿਆ ਉਹ ਕੱਢਣਾ ਆਪਾਂ ਨੇ ਲੈ ਦੱਸ ਬਈ ਉਹ ਬਾਈ ਜਾਗਰ ਆਪਣਾ ਨੰਗੋਟੀ ਆ ਯਾਰ ਕਿਉਂ ਨਾ ਤੂੰ ਬਾਈ ਕੰਮ ਦੱਸ ਹੁਣੀ ਕਰਦੇ ਆ ਨਾਲੇ ਆਪਣੀ ਯਾਰੀ ਖਾਣ ਪੀਣ ਤੱਕ ਥੋੜੀ ਹੈ ਨਾਲੇ ਜਾਗਰ ਨੇ ਬਥੇਰੇ ਅੜੇ ਕੰਡੇ ਕੱਢੇ ਆਪਣੇ ਕਰਾਂਗੇ ਕੰਮ ਬਾਈ ਦਾ ਤੂੰ ਕੰਮ ਦੱਸ ਕਿਰਾਂ ਉਹ ਕੰਮ ਦਾ ਬਾਈ ਆਪਣੇ ਨਰਮੇ ਚ ਕੱਖ ਹੋਰ ਨੇ ਬਾਹਲੇ ਜ਼ਿਆਦੇ ਯਾਰ ਅੱਛਾ ਬੰਦਾ ਕੋਈ ਮਿਲਿਆ ਨੀ ਇਸੇ ਦੇ ਹੀ ਔਖਾ ਹੋ ਰਿਹਾ ਯਾਰ ਓਏ ਬਾਈ ਇਹ ਵੀ ਕੋਈ ਕੰਮ ਹੈ ਇਹ ਐਡਾ ਕਿੱਡਾ ਕੰਮ ਆ ਦੋ ਦਿਨਾਂ ਦੀ ਖੇਡ ਆ ਯਾਰ ਹੁਣ ਨਮੇੜ ਦਿੰਦੇ ਹੈਗੇ ਤੂੰ ਤਾਂ ਵੀ ਬੁੱਸਿਆ ਜਾ ਬੈਠਾ ਹੈਗਾ ਚੱਕੋ ਮੁੰਡਿਓ ਕਹੀਏ ਲਾਈਏ ਕੰਮ ਨੇੜੇ ਹੋਰ ਚਲੋ ਚਲੋ ਉਹ ਚੱਲ ਇਹ ਤਾਂ ਕਰਦਾਂਗੇ ਸੌਰੀ ਗੈਤੀ ਖੈਰ ਸੁੱਖਾ ਉੱਥੇ ਉਹ ਬਾਈ ਉੱਥੇ ਤਾਂ ਜਮਾਂ ਚੜ੍ਹਦੀ ਕਲਾ ਖੈਰ ਸੁੱਖਾ ਹੈ ਬਾਕੀ ਤੂੰ ਆਪਣੇ ਗਾਮੇ ਬਾਈ ਨੂੰ ਪੁੱਛ ਲੈ ਉਹ ਗਾਮੇ ਕਿਵੇਂ ਕਰੀ ਸੇਵਾ ਇਹਦੇ ਸਹੁਰਿਆਂ ਨੇ ਸਹੁਰਿਆਂ ਨੇ ਤਾਂ ਬਾਈ ਕੀ ਪੁੱਛਦਾ ਕੜੇਲੀ ਕੱਢਤੇ ਸੇਵਾ ਵਾਲੇ ਅੱਛਾ ਪੂਰਾ ਮੈਂ ਕਹਿੰਦਾ ਤਕੜਾ ਪਰਿਵਾਰ ਹੈ ਸੋਹਣਾ ਪਰਿਵਾਰ ਹੈ ਪੂਰੀ ਸੇਵਾ ਕਰੀ ਹੈ ਉਹ ਸਾਲੀਆਂ ਨੇ ਸੇਵਾ ਵਧੀਆ ਕਰੀ ਮੈਂ ਕਹਿੰਦਾ ਕਾਹਨੂੰ ਕਹਿਣਾ ਬਾਈ ਬੱਲੇ ਬੱਲੇ ਕਰਾਤੀ ਬੱਲੇ ਬੱਲੇ ਸਾਲੀਆਂ ਵਾਲੀ ਤਾਂ ਬਾਈ ਮੈਨੂੰ ਐਂ ਲੱਗਦਾ ਸਾਲੀਆਂ ਦੇ ਚੁਟਕਲਿਆਂ ਦੀ ਰੌਣਕ ਹਜੇ ਤੱਕ ਮੂੰਹਾਂ ਤੇ ਪਈ ਆ ਓਏ ਨਾ ਬਾਈ ਨਾ ਇਹੀ ਜੀ ਕੋਈ ਗੱਲ ਨਹੀਂ ਓਏ ਉਹ ਤਾਂ ਚਲੋ ਠੀਕ ਆ ਪਤੰਦਰੋ ਕੱਲ ਦੇ ਆ ਰਹੇ ਹੋ ਮਿਲੀ ਨਹੀਂ ਹੈਗੇ ਉਹ ਕੱਲ ਦੀ ਬਾਈ ਕੀ ਪੁੱਛਦਾ ਹੈ ਤੇਰੀ ਭਰਜਾਈ ਕਹਿੰਦੀ ਸੌਦਾ ਪੱਤਾ ਮੁੱਕਿਆ ਪਿਆ ਅੱਛਾ ਮੈਂ ਕਿਹਾ ਬਿਸ਼ਨੇ ਨੂੰ ਮੈਂ ਚੱਲ ਬਿਸ਼ਨੇ ਪਰ ਸ਼ਹਿਰ ਚੱਲਦਿਆਂ ਓਏ ਹੋਰ ਕਿਹੜਾ ਯਾਰ ਰੋਜ਼ ਰੋਜ਼ ਨਿਕਲਿਆ ਜਾਂਦਾ ਤੈਨੂੰ ਪਤਾ ਕੰਮ ਆਪਣੇ ਖੇਤੀਬਾੜੀ ਦੇ ਇਹੋ ਜਿਹੇ ਹੁੰਦੇ ਨੇ ਤੇ ਘਰ ਦਾ ਚਾਹ ਗੁੜ ਵੀ ਮੁੱਕਿਆ ਪਿਆ ਦੀ ਮੈਂ ਚੱਲ ਸੈਰ ਹੋਏ ਆਉਂਦੇ ਗੇ ਮੈਂ ਗਾਮੇ ਬਾਈ ਨੂੰ ਆਖਿਆ ਮਹਾਂ ਚੱਲ ਵੀ ਸੌਦਾ ਪੱਤਾ ਵੀ ਲਈ ਆਉਣੇ ਗੇ ਠੀਕ ਆ ਬਾਈ ਠੀਕ ਆ ਸਨਾਮ ਜਾ ਕੇ ਆਇਓ ਫਿਰ ਤਾਂ ਹੋਰ ਸਨਾਮ ਜਾ ਕੇ ਆਏਗੇ ਉਹ ਟਾਈਮ ਲੱਗੀ ਜਾਂਦਾ ਬਾਈ ਕੋਈ ਟਾਈਮ ਦਾ ਤੈਨੂੰ ਪਤੀਆ ਬਾਈ ਆਪਣੇ ਕਿਹੜਾ ਕੋਈ ਸਾਧਨ ਹੈਗੇ ਉਹ ਰਹਿੰਦੇ ਜਾਂਦੇ ਤੋਂ ਕੇ ਆਉਣੇ ਆਗੇ ਰਹਿੰਦੇ ਖੂੰਦੇ ਨਾਲੇ ਸਹੁਰਾ ਨੇ ਦੋ ਦਿਨ ਲਵਾਤੇ ਉਹ ਬਾਈ ਰਹਿ ਜਾਓ ਮਸਾਂ ਆਇਓ ਉਹ ਜਿੱਥੇ ਬਾਈ ਇੰਨੀ ਸੇਵਾ ਹੁੰਦੀ ਹੋਵੇ ਉੱਥੇ ਰਹੀ ਜਾਂਦਾ ਨਾਲੇ ਬਾਈ ਜੀ ਵੀ ਬਥੇਰਾ ਲੱਗਿਆ ਜੀ ਤਾਂ ਲੱਗਣੀ ਹੈ ਬਾਈ ਉਹ ਚਲੋ ਹੁਣ ਚਲੋ ਚਲੋ ਲੰਗਾ ਬਾਈ ਚੱਕੋ ਕਸੀਏ ਆਜੋ ਆਜੋ ਚਲੋ ਬਾਈ ਕਸੀਆ ਆਪਾਂ ਨੇ ਚੱਕੋ ਚੱਕੋ ਓ ਨਾਲੇ ਜਾਗਰਾ ਹਾਂ ਹਾਂ ਐ ਕਰੀ ਨਰਮਾ ਗੁੱਟਦੇ ਆ ਅਸੀਂ ਤੂੰ ਐ ਕਰ ਭਰਜਾਈ ਤੋਂ ਚਾਹ ਲਿਆ ਕਰ ਘੁੱਟ ਘੁੱਟ ਕੜਾ ਕੇ ਕੈੜੀ ਜੀ ਉਹ ਤੂੰ ਫਿਕਰ ਨਾ ਮੰਨ ਲਿਆਉਣਾ ਮੈਂ ਲਿਆਉਣਾ ਕੈੜੀ ਉਹ ਲਿਆਉਂਦਾ ਉਹ ਨਾਲੇ ਜਾਗਰਾ ਹਾਂ ਉਹ ਬਾਈ ਛੇਤੀ ਮੁੜੀ ਥੋੜਾ ਜਾ ਨਾਲੇ ਉੱਥੇ ਨਾ ਭਰਜਾਈ ਦੀਆਂ ਗੱਲਾਂ ਸੁਣ ਆਜੋ ਆਜੋ ਦੇਖੀਏ ਕਿੱਡਾ ਕਾ ਨਰਮਾ ਇਹਦਾ ਕੀ ਕਸੂਰ ਹੈ ਆਜੋ ਓਏ ਤੁਸੀਂ ਫਿਕਰ ਨਾ ਕਰੋ ਮਹਾ ਮੈਂ ਆ ਗਿਆ ਕੱਖ ਖਾਸੇ ਲੱਗਦੇ ਨੇ ਉਹ ਨਾਲੇ ਬਾਈ ਜਾਰੀ ਆਹੀ ਕੰਮਾਂ ਵਾਸਤੇ ਹੁੰਦੀ ਆ ਆਜੋ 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 ਫੋੜ ਖੋਰ ਕੀ ਜਾਰੀ ਆਪਾਂ ਨੇ ਫੋੜੇ ਤੇ ਰਗੜ ਕੇ ਲਾਉਣੀ ਹੈ ਓਏ ਨਾਲੇ ਜਾਗਰਾ ਆ ਵੀ ਕੋਈ ਕੰਮ ਹੈ ਬਾਈ ਤਾਂ ਉਹੀ ਦੱਸ ਕੀ ਲੈ ਗੱਲ ਹੈ ਯਾਰ ਲੈ ਲੱਗ ਜਾਓ ਕੰਮ ਕਰਾ ਮੈਂ ਜਿੰਨਾ ਚਿਰ ਬਾਈ ਲੈ ਕੇ ਆਉਂਦਾ ਚਾਹ ਕਰਾ ਲੱਗੋ ਕਰਾ ਹੋਰ ਇਹਦਾ ਹੁਣ ਕਰ ਦਾਂਗੇ ਆਪਾਂ ਕਿੱਡੀ ਕੀ ਕਰਨਾ ਮੈਂ ਸ਼ੁਰੂ ਇੱਥੇ ਕਰਾ ਐਂ ਜੇ ਹੋਲੋ ਐਂ ਜੇ ਆਹੋ ਹੋਰ ਕੀ ਭਾਈਆਂ ਦਾ ਫਾਇਦਾ ਆਹੀ ਫਾਇਦਾ ਹੁੰਦਾ ਭਾਈਆਂ ਦਾ ਬਾਈ ਹੋਰ ਲੈ ਕਮਾਲ ਹੈ ਮੇਰਾ ਯਾਰ ਮਹਾ ਪਤਾ ਨਹੀਂ ਲੈ ਤੂੰ ਯਕੀਨ ਮੰਨੀ ਅਸੀਂ ਉੱਥੇ 5 ਦਿਨ ਨਰਮਾ ਗੁੱਡੀ ਗਏ ਆ ਤੁਹਾਡੇ ਵਾਲੀ ਮੰਡੀਰ ਤੋਂ 5 ਮਿੰਟ ਕੰਮ ਕਰਾ ਕੇ ਦਿਖਾਈ
ਲੈ 5 ਮਿੰਟ ਨਾ ਕਿਤੇ ਉਹ ਇਹਨਾਂ ਵਾਲਾ ਲਈ ਤੂੰ ਨਵੀਂ ਮੰਡੀਰ ਵਾਲਾ ਕਰਿਆ ਹੋਇਆ ਕੰਮ। ਹਾਂ ਉਹ ਤਾਇਆ ਐਡੀ ਕਿਹੜੀ ਗੱਲ ਹੈ, 5 ਮਿੰਟਾਂ ਦੀ ਛੱਡ, ਦੂਜੇ 15 ਦਿਨ ਕੰਮ ਕਰਾ ਕੇ ਦਿਖਾਵਾਂ। ਓ ਬਹਿ ਜਾ ਪੁੱਤ ਬਹਿ ਜਾ, ਜਾਣਦਾ ਸੀ ਸੋਨੂੰ ਕਾਮਿਆਂ ਨੂੰ, ਤੂੰ ਤਾਂ ਹੀ ਫਿਰਦਾ ਪੂੰਛਾਂ ਚੱਕੀ, ਕਦੇ ਇੱਧਰ ਵਾਗੇ ਕਦੇ ਇੱਧਰ ਵਾਗੇ ਮੰਡੀਰ। ਓਏ ਤੂੰ ਐ ਛੱਡ, 15 ਦਿਨਾਂ ਨੂੰ ਛੱਡ, ਤੂੰ ਆਪਣੇ ਤੂੜੀ ਪਾਉਣ ਵਾਲੀ ਆ, ਘੰਟੇ ਦਾ ਕੰਮ ਆ, ਬੁਲਾ ਤੇਰੇ ਲਿਹਾਜੀਆਂ ਨੂੰ। ਲੈ ਮੈਂ ਵੀ ਤੁਹਾਡਾ ਵਹਿਮ ਕੱਢੇ ਦਿੰਦਾ, ਇਹ ਕਿੱਡੀ ਕੁ ਗੱਲ ਆ ਫਿਰ, ਕਿਉਂ ਵੀ ਕੰਮ ਕਰੀ ਦਿੰਦਾ, ਹੁਣੀ ਮੈਂ ਲਾਉਣਾ ਫੋਨ। ਮਲਾ ਫਿਰ ਉਹ ਤੁਸ ਤਾਂ ਯਾਰ ਉਵੇਂ ਮਰੀ ਜਾਂਦੇ, ਲੈ ਮੈਂ ਬੁਲਾ ਹੀ ਲੈਂਦਾ, ਹੁਣ ਮੈਂ ਫੋਨ ਲਾ ਹੀ ਦਿੰਦਾ, ਬੁਲਾ ਪਿੰਡ ਫ੍ਰੀ ਵੀ ਕਰੀ ਲੈਂਦਾ ਮੈਂ। ਉਹ ਕਰ ਲਾ ਕਰ ਲਾ, ਜਿਹੜਾ ਕੁਛ ਕਰ ਲਾ। ਹੈਲੋ ਹੈਲੋ, ਕਿਵੇਂ ਬੰਟੀ? ਠੀਕ ਆ ਬਾਈ, ਕੀ ਹਾਲ ਆ? ਵਧੀਆ ਬਾਈ, ਕੀ ਬਣਦਾ? ਕੁਛ ਨੀ ਬਸ ਵਿਹਲੇ ਹਾਂ। ਦੱਸੋ। ਹਾਂ ਹਾਂ ਵਿਹਲੇ ਹਾਂ ਬਾਈ। ਕਰੀ ਆ? ਹਾਂ ਕਰੀ ਸੀ। ਅੱਛਾ, ਉਹ ਯਾਰ ਕੰਮ ਸੀ ਆਪਣਾ ਮੜਾ ਜਿਹਾ ਘੰਟਾ ਕਾ। ਦੱਸੋ ਬਾਈ ਹੁਕਮ। ਆਪਾਂ ਤੂੜੀ ਜੀ ਪਾਉਣੀ ਆ ਘੰਟਾ, ਹੋਰ ਤਾਂ ਕੀ ਹੈ? ਤੂੜੀ ਪਾਉਣੀ ਆ ਬਾਈ? ਹਾਂ ਉਹੀ ਯਾਰ ਪਵਾ ਦਾਂਗੇ ਫਿਰ। ਆਏ ਕਰੀ ਤੂੜੀ ਚ ਕੰਡ ਕੁੰਡ ਜ਼ਿਆਦਾ ਆਉਂਦੀ ਆ, ਆਪਣੇ ਮਾੜਾ ਜਿਹਾ ਫਿਰ ਕੋਈ ਮਾੜਾ ਮੋਟਾ ਫੜ ਲਿਆ, ਅੰਗਰੇਜ਼ੀ ਅੰਗਰੂਜੀ ਇੱਕ ਅੱਧੀ ਕੋਈ ਮੈਕੜਾ ਬਲਦੀ ਪਾ ਲਾਂਗੇ ਤੂੜੀ ਤਾਂ। ਚੱਲ ਠੀਕ ਆ ਬਾਈ, ਮੈਂ ਤੈਨੂੰ ਦੱਸਦਾ ਫਿਰ। ਕੋਈ ਗੱਲ ਨੀ, ਕਰਦੇ ਫੋਨ ਬਾਈ ਜਦੋਂ ਮਰਜ਼ੀ। ਚੰਗਾ ਬਾਈ, ਠੀਕ ਆ, ਲੈ ਦੇਖ ਲਾ ਅੱਗੇ ਤੂੜੀ ਪਵਾ ਦਾਂਗੇ ਅੰਗਰੇਜ਼ੀ ਦੀ ਲਈ। ਇਹ ਤਾਂ ਦਿਹਾੜੀ ਵਾਲੀ ਹਿਸਾਬ ਹੋ ਗਿਆ ਬਾਈ, ਇਹ ਤਾਂ ਉਹੀ ਗੱਲ ਹੋ ਗਈ। ਹੋਰ ਵੱਡੇ ਕਾਮੇ ਐ ਚੱਲਦੀਆਂ ਨੇ ਬਾਈ, ਜਾ ਰਹੀਆਂ ਇਹਨਾਂ ਦੀਆਂ ਦੇਖ ਲੋ। ਅਸੀਂ ਤਾਂ ਬਾਈ ਚਾਹ ਦਾ ਗਲਾਸ ਮੰਗਿਆ ਸੀ ਕੀ ਕਹੋ, ਉਹ ਵੀ ਤਾਂ ਵੀ ਚੱਲ ਤੜਕੀ ਨਿਰਣੇ ਕਾਲਜੇ ਗਏ ਸੀ। ਉਹ ਮੈਂ ਹੁਣ ਲਾਉਣਾ ਦੂਜੇ ਮੁੰਡੇ ਨੂੰ ਫੋਨ, ਉਹ ਇਹ ਨੀ ਪੀਂਦਾ ਖਾਂਦਾ ਹੈਗਾ। ਉਹ ਲਾ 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 ਤੇਰੀ ਲਾ ਲਾ। ਹੈਲੋ ਹੈਲੋ ਹੈਪੀ। ਹਾਂ ਬਾਈ, ਕੀ ਹਾਲ ਹੈ ਬਾਈ? ਠੀਕ ਠਾਕ ਬਾਈ। ਹੋਰ ਕੀ ਬਣਦਾ ਬਾਈ? ਕੁਛ ਨੀ ਬਣਦਾ ਬਾਈ, ਵਿਹਲਾ ਹੀ ਆ ਬਾਈ, ਵਿਹਲਾ ਹੀ ਆ ਜਮਾ। ਅੱਛਾ, ਉਹ ਕੰਮ ਸੀ ਯਾਰ ਮਾੜਾ ਆਪਣਾ ਇੱਕ। ਕੰਮ? ਕੀ ਕੰਮ ਸੀ ਬਾਈ? ਉਹ ਆਪਣੀ ਤੂੜੀ ਪਾਉਣੀ ਆ ਘੰਟਾ ਕੇ ਅੰਦਰ, ਹੋਰ ਕੀ ਤੂੜੀ? ਯਾਰ ਬਾਈ ਹੁਣ ਤਾਂ ਮੈਂ ਵਿਹਲਾ ਸੀ, ਪਰ ਭੂਆ ਨੂੰ ਲੈਣ ਜਾਣਾ ਸੀ ਸੁਨਾਮੋ ਅੱਜ। ਜੇ ਮੈਂ ਤੇਰੇ ਨਾਲ ਤੂੜੀ ਚ ਲੱਗ ਗਿਆ ਫਿਰ ਲਿਬੜ ਜਾਵਾਂਗੇ, ਫਿਰ ਸੁਨਾਮ ਜਾਣਾ ਔਖਾ ਹੋ ਜਾਊਗਾ ਬਾਈ। ਠੀਕ ਹੈ ਬਾਈ, ਤੂੰ ਐਂ ਕਰ ਬਾਈ, ਮੰਗੂ ਫਿਰ ਉਹਨੂੰ ਪੁੱਛ ਲਾ ਐਤਵਾਰ ਅੱਜ ਉਹ ਵਿਹਲੇ ਹੋਣਗੇ। ਚੱਲ ਠੀਕ ਹੈ ਬਾਈ, ਮੈਂ ਪੁੱਛਦਾ ਫਿਰ ਉਹਨਾਂ ਨੂੰ। ਹੈ ਚੰਗਾ ਬਾਈ, ਚੰਗਾ ਬਾਈ। ਵੱਡੇ ਲਿਹਾਜੀ, ਲੈ ਜਾਗਰਾ ਪਵਾ ਲਾਏ ਤਾਂ ਤੂੜਾ। ਓਏ ਊ ਤਾਂ ਉਹ ਮੁੰਡਾ ਵਿਹਲੇ ਹੀ ਸੀ, ਹੋਰ ਕੀ, ਇਹਨੂੰ ਟਪਾਰ ਮਾਰ ਗਿਆ ਅਗਲਾ ਲੰਘਿਆ। ਉਹ ਬਾਈ ਤੂੰ ਰਹਿਣੀ ਦੇ, ਲੱਗ ਗਿਆ ਪਤਾ ਸਾਨੂੰ ਤੁਹਾਡਾ। ਓਏ ਆਪਾਂ ਦਿਹਾੜੀ ਤੀ ਪਵਾ ਲਾਂਗੇ। ਨਹੀਂ ਤਾਇਆ ਤੂੰ ਖੜ ਜਾ, ਮੈਂ ਹੁਣ ਮੁੰਡੇ ਨੂੰ ਦੋਸਤ ਨੂੰ ਫੋਨ ਲਾਉਣਾ ਹੈ ਮੇਰੇ ਨੂੰ, ਉਹ ਆਪਾਂ ਨੂੰ ਜਵਾਬ ਨਹੀਂ ਦਿੰਦਾ, ਆਪਣਾ ਪੱਕਾ ਜੂੰਡੀ ਦਾ ਯਾਰ ਮੇਰਾ। ਚੱਲ ਤੇਰਾ ਜੂੰਡੀ ਦਾ ਯਾਰ ਵੀ ਦੇਖ ਲੈਣੇ ਆ, ਦੇਖ ਲੈਣੇ, ਹੋਰ ਦੇ ਦੇ ਮੌਕਾ। ਚੱਲ ਇਹਦੇ ਜੂੰਡੀ ਦਾ ਯਾਰ ਦੇਖ ਲੈ, ਬੜੇ ਨੇ ਜਾਰਾਂ ਦੀਆਂ ਜਾਰੀਆਂ ਨੇ, ਵੱਡੇ ਲਿਆਜੀ ਹੋਏ ਨੇ। ਉੱਧਰ ਹੋ ਕੇ ਖੜਦਾ ਮੇਰੇ ਸਾਲੇ ਦਾ ਖੋਲਾ। ਇਹ ਤਾਂ ਮੇਰਾ ਪੱਕਾ ਯਾਰ ਦੋਸਤ ਆ, ਇਹ ਨਹੀਂ ਜਵਾਬ ਦਿੰਦਾ ਹੈਗਾ, ਇਹ ਤਾਂ ਅੱਧੇ ਬੋਲਦੇ ਭੱਜਿਆ ਉਹ ਜਦੋਂ ਕਹਿਤਾ। ਚੱਲ ਦੇਖਦੇ ਆ ਕੋਈ ਨਾ, ਤੇਰਾ ਯਾਰ ਦੋਸਤ ਇਹ ਤਾਂ ਆ ਗਿਆ ਸਮਝ ਲਾ। ਹੈਲੋ ਹੈਲੋ ਮੰਗੂ। ਹਾਂ ਬਾਈ। ਓਏ ਆਇਆ ਮੜਾ ਘੰਟਾ ਕਿ ਤੂੜੀ ਜੀ ਪਾਉਣੀ ਆ ਯਾਰ ਆਪਣੇ, ਮੜਾ ਆਈ ਕਰਾਂ ਕਿਹੜੀ ਤੂੜੀ ਸਾਲੇ ਬਣਦੇ ਤੂੜੀ ਦੇ।
ਤੂੜੀ ਵਾਲਾ ਤੇ ਲੱਗਦੇ ਆਪਾਂ ਕੋਈ ਬਾਲਟੀ ਪੂਲਟੀ ਆ ਉਹ ਦੱਸ ਆਪਾਂ ਆ ਜਾਂਦੇ ਆ ਨਾਲੇ ਗੱਲ ਸੁਣ ਯਾਦ ਰੱਖੀ ਪਰਸ ਨੂੰ ਤੇਰਾ ਵੱਡੇ ਆ ਆਪਾਂ ਸੰਗਰੂਰ ਚੱਲਣਾ ਹੈ ਸਿੱਖੋ ਚ ਕੱਟੋ ਫੋਨ ਸਾਲੇ ਬਣੇ ਨੇ ਲਿਹਾਜ਼ਾਂ ਦੇ ਅੱਗੇ ਮੇਰਾ ਜੂੰਡੀ ਦਾ ਯਾਰ ਹੈ ਬਣੇ ਨੇ ਜੂੰਡੀ ਦੇ ਯਾਰਾਂ ਦੇ ਦੇਖ ਲਿਆ ਲਾਤਾ ਪੋਚਾ ਹੋ ਗਿਆ ਸਬਰ ਓਏ ਇਦੂ ਦਾ ਤੇਰੇ ਪਹਿਲਾਂ ਵਾਲੀ ਯਾਰ ਠੀਕ ਤੀ ਉਹਨਾਂ ਨੇ ਜਵਾਬ ਤਾਂ ਹਿਸਾਬ ਨਾਲ ਦਿੱਤਾ ਤੀ ਇਹਨੇ ਤਾਂ ਐ ਮਾਰਿਆ ਕੱਢ ਕੇ ਜਿਵੇਂ ਘਿਓ ਚ ਅਗਲਾ ਮੱਖੀ ਕੱਢਦਾ ਹੋਰ ਬਈ ਜਮੇ ਲਾਤਾ ਰਹਿਣ ਦੇ ਦਰੀਏ ਲਿਹਾਜ਼ਾਂ ਦੇਖ ਲੀਆਂ ਕਿਵੇਂ ਲਮਕਾ ਲਿਆ ਹੁਣ ਮੂੰਹ ਜਾ ਤੋਰੀ ਜੋ ਮੂੰਹ ਸਿੱਟੀ ਖੜਾ ਬੈਠੇ ਉਹ ਗਾਮਾ ਗਾ ਉਹ ਵੀ ਅੱਜ ਉਹਨੂੰ ਕੋਈ ਕੰਮ ਹੋਵੇ ਸਾਨੂੰ ਦੱਸ ਅਸੀਂ ਪਾਈਏ ਤੂੜੀ ਹੁਣ ਵੀ ਗੋਡੇ ਚ ਖੜ ਗਏ ਉਹ ਰਹਿਣ ਦੋ ਕਾਹਨੂੰ ਆਪਾਂ ਨੇ ਬਥੇਰਾ ਕੰਮ ਕਰ ਲਿਆ ਹੁਣ ਤਾਂ ਨਵੇਂ ਮੁੰਡਿਆਂ ਦਾ ਕੰਮ ਹੈ ਦਿਹਾੜੀ ਤੇ ਕਰਾ ਲਾਂਗੇ ਆਪਾਂ ਕੰਮ ਉਹ ਗੱਲ ਸੁਣ ਪੁੱਤ ਅੱਜ ਕੱਲ ਦੀਆਂ ਯਾਰੀਆਂ ਤਾਂ ਫੇਸਬੁੱਕ ਤੇ ਪਾਉਣ ਜੋਗੀਆਂ ਨੇ ਅੱਜ ਆ ਤੁਹਾਡੇ ਆ ਗਾਣੇ ਗੁਣੇ ਜੇ ਰਹਿ ਗਏ ਕੱਲੇ ਇੱਥੇ ਤੱਕ ਰਹਿ ਗਈਆਂ ਜਾਂ ਫਿਰ ਆਹ ਜਨਮ ਜੁਨਮ ਪਾਰਟੀਆਂ ਆ ਤੇਰੇ ਅੱਜ ਮੈਂ ਆ ਪਾਰਟੀ ਜੀ ਮੰਗਦਾ ਦੀ ਇੱਥੋਂ ਇੰਨਾ ਚ ਹੁੰਦੀਆਂ ਨੇ ਪਾਰਟੀਆਂ ਹੋ ਕੇ ਇਕੱਠੇ ਚਾਰ ਲਗਾੜੇ ਫੋਟੋਆਂ ਹੀ ਪਾਈ ਜਾਂਦੇ ਨੇ ਉਹ ਕੀ ਕਹਿੰਦਾ ਜੀ ਤੂੰ ਚੱਕਦੇ ਨੇ ਉਹ ਬੰਬੂ ਕਾਟ ਲੰਘ ਜਾਂਦੇ ਨੇ ਸ਼ਹਿਰ ਨੂੰ ਅੱਧੀ ਅੱਧੀ ਰਾਤ ਮੁੜਦੇ ਨੇ ਅੱਗੇ ਕਾਲ ਜਿੱਤੀ ਗਏ ਸਾਡੇ ਵੇਲੇ ਦੀ ਬਈ ਭਾਈਚਾਰਾ ਤਾਂ ਅਸਲ ਤਾਂ ਉਹੀ ਸੀ ਹੁਣ ਤਾਂ ਮਤਲਬ ਖੋਰ ਦੁਨੀਆ ਬਣ ਗਈ ਸਾਰੀ ਆ ਜਿੰਨੀਆਂ ਯਾਰੀਆਂ ਲਾਉਂਦੇ ਨੇ ਸਾਰੇ ਤਾਂ ਲਾਉਂਦੇ ਨੇ ਵੀ ਜੇ ਕੋਈ ਫਾਇਦਾ ਨਿਕਲੂ ਜੇ ਕੰਮ ਨਾ ਆਵੇ ਕਾਹਦੀ ਯਾਰੀ ਯਾਰ ਫੋੜੇ ਤੇ ਲਾਉਣੀ ਆ ਰਗੜ ਕੇ ਫੇਰ ਉਹੀ ਗੱਲ ਉਦੇ ਵਾਲੀ ਓਹੋ ਪੁਰਾਣੀ ਗੱਲ ਆਪਣੀ ਓਏ ਮੋਟਰਸਾਈਕਲਾਂ ਤੇ ਤਾਂ ਚਾਰ ਚਾਰ ਚੜ ਜਾਂਦੇ ਨੇ ਸੱਚੀ ਗੱਲ ਆ ਯਾਰ ਤਾਂ ਜਮਾ ਫੁੱਦੂ ਲੋਕ ਹੋ ਗਏ ਹੁਣ ਯਾਰ ਹਰੇਕ ਨੂੰ ਆਪਣੇ ਮਤ ਬਲਦਾ ਕੋਈ ਨੀ ਦੇਖਦਾ ਮੋਟਰਸਾਈਕਲਾਂ ਤੇ ਚੜ ਜਾਂਦੇ ਨੇ ਚਾਰ ਚਾਰ ਕੰਮ ਵੇਰੇ ਆਉਂਦਾ ਨਹੀਂ ਇੱਕ ਵੀ ਹੁਣ ਤਾਂ ਪੁੱਤ ਉਹਨਾਂ ਨਾਲ ਲਿਹਾਜ਼ ਰੱਖੋ ਜਿਹੜੇ ਮਾੜਾ ਮੋਟਾ ਖੜਦੇ ਨੇ ਉਹੀ ਨੀ ਕਿਸੇ ਦੇ ਮਗਰ ਲੱਗੀ ਦਾ ਚਲ ਉਧਰ ਅਸੀਂ ਹੈਗੇ ਅਸੀਂ ਵੀ ਤੇਰੇ ਜਾ ਰਹੇ ਆ ਕੋਈ ਨਾ ਬੇਬੇ ਦਾ ਕੀ ਹਾਲ ਆ ਨਾਲੇ ਤਕੜੀ ਰਹਿੰਦੀ ਆ ਬਹੁਤ ਠਰਕੀ ਆ ਤੂੰ ਹਲੇ ਕਬੀਲਦਾਰੀ ਤਾਂ ਭੋਲੀ ਰਹੀ ਆ ਬਈ ਗੱਭਰੂ ਕਹਾਉਂਦਾ ਹਲੇ ਪੂਰਾ ਆਪਦੇ ਆਪ ਨੂੰ ਤੁਰਿਆ ਸਿੱਧਾ ਜਾਂਦਾ ਨੀ ਹੋਰ ਮੈਂ ਬੁੜਾ ਹੋ ਗਿਆ ਦਾੜੀ ਦੇਖ ਅਜੇ ਕਾਲੀ ਪਈ ਹੈ ਜਿੱਥੇ ਮਿੱਟੀ ਵੀ ਮੈਂ ਕਿਲੀ ਏ ਸੰਦਲੀ ਜਿਹੀ ਹਵਾ ਨਸ਼ੀਲੀ ਏ ਪਿੱਪਲਾਂ ਦੀ ਖੜਕ ਸੁਰੀਲੀ ਏ ਮੈਂ ਉਸ ਪੰਜਾਬੋਂ ਆਇਆ ਹਾਂ ਸੁੱਖ ਸਾਂਦ ਸੁਨੇਹਾ ਲਿਆਇਆ ਹਾਂ ਮੈਂ ਉਸ ਪੰਜਾਬੋਂ ਆਇਆ
ਦਰਿਆਰਾਂ ਵਿੱਚ ਖੜੀਆਂ ਸੀ ਜਦ ਦਰਿਆਰਾਂ ਵਿੱਚ ਖੜੀਆਂ ਸੀ ਅੱਖੀਆਂ ਵਿੱਚ ਸਦਰਾਂ ਬੜੀਆਂ ਸੀ ਪਾਣੀ ਦੀਆਂ ਗੜਬੀਆਂ ਫੜੀਆਂ ਸੀ ਆਸੀਸਾਂ ਤੋਂ ਰੁਸ਼ਨਾਇਆ ਮੈਂ ਉਸ ਪੰਜਾਬੋਂ ਜੀ ਮੈਂ ਉਸ ਪੰਜਾਬੋਂ ਆਇਆ ਹਾਂ ਸਭਨਾਂ ਲਈ ਕੁਛ ਕੁਛ ਲਿਆਇਆ ਹਾਂ।